ਸੂਹੀ ਮਹਲਾ 5 ਕਰਮ ਧਰਮ ਪਾਖੰਡ ਜੋ ਦੀਸਾ ਹੈ ਤਿੰਨ ਜਮ ਜਗਾਤੀ ਲੂਟੈ ਨਿਰਵਾਣ ਕੀਰਤਨ ਗਾਵਹੁ ਕਰਤੀ ਕਾ ਨਿਮਖ ਸਿਮਰਤ ਜਿਤ ਛੂਟੈ ਸੰਤ ਹੋ ਸਾਗਰ ਪਾਰ ਉਤਰੀਐ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਰਹਾਓ ਕੋਟ ਤੀਰਥ ਮਜਨੈ ਸ ਨਾਨਾ ਇਸ ਕਲਮ ਹੈ ਮੈਲ ਪਰਿਜੈ ਸਾਧ ਸੰਗ ਜੋ ਹਰ ਗੁਣ ਗਾਵੇ ਸੋ ਨਿਰਮਲ ਕਰ ਲੀ ਜਾਏ ਬੇਦ ਕਤੇਬ ਸਿਮਰਤ ਸਭ ਸਾਸਤ ਇਨ ਪੜਿਆਂ ਮੁਕਤ ਨਾ ਹੋਈ ਇਕ ਅੱਖਰ ਜੋ ਗੁਰਮੁਖ ਜਪੈ ਤਿਸ ਕੀ ਨਿਰਮਲ ਸੋਈ ਖਤਰੀ ਬ੍ਰਾਹਮਣ ਸੂਦ ਵੈਸ ਉਪਦੇਸ ਚਹ ਬਰਨਾ ਕਉ ਸੰਝ ਗੁਰਮੁਖ ਨਾਮ ਜਪਾਇ ਉਦਰਾਏ ਸੋ ਕਲਮਹੈ ਘਟ ਘਟ ਨਾਨਕ ਮਜ ਸੁਹੀ ਮਹਲਾ ਪੰਜਵਾਂ ਜੋ ਕਸ਼ਕਰਾਏ ਸੋਈ ਪ੍ਰਭ ਮਨ ਹੈ ਓਏ ਰਾਮ ਨਾਮ ਰੰਗ ਰਾਤੀ ਤੈਨ ਕੀ ਸੋਭਾ ਸਭ ਨਹੀਂ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ ਮੇਰੇ ਰਾਮ ਹਰ ਸੰਤਾ ਜੀ ਵਡਨਾ ਕੋਈ ਭਗਤਾ ਬਣ ਆਈ ਪ੍ਰਭ ਆਪਣੇ ਸਿਆਹੋ ਜਲ ਥਲ ਮਹੀ ਅਲ ਸੋਈ ਰਹਾਓ ਕੋਟ ਅਪਰਾਧੀ ਸੰਤ ਸੰਗ ਉਦਰਾਏ ਜਮ ਤਾ ਕੈ ਨੀੜ ਨਾ ਆਵੈ ਜਨਮ ਜਨਮ ਕਾ ਵਿਛੜਿਆ ਹੋਵੈ ਤਿਨ ਹਰਿ ਸਿਉ ਆਣ ਮਿਲਾਵੈ ਮਾਇਆ ਮੋਹ ਭਰਮ ਭਉ ਕਾਟੈ ਸੰਤ ਸਰਣ ਜੋ ਆਵੈ ਜਿਹ ਹਾ ਮਨੋਰਥ ਕਰ ਆਰਾਧੇ ਸੋ ਸੰਤਨ ਤਿ ਪਾਵੈ ਜਨਕੀ ਮਹਿਮਾ ਕੇਤਕ ਵਰਨੋ ਜੋ ਪ੍ਰਭ ਆਪਣੇ ਭਾਣੇ ਕਹੋ ਨਾਨਕ ਜਿਨ ਸਤਗੁਰ ਭੇਟਿਆ ਸੇ ਸਭ ਤੀ ਭੈ ਨਿਕਾਣੇ ਸੁਹੀ ਮਹਲਾ ਪੰਜਵਾਂ ਮਹਾ ਅਗਨ ਤੇ ਤੁਧ ਹਾਥ ਦੇ ਰਾਖੀ ਪਏ ਤੇਰੀ ਸਰਣਾਈ ਤੇਰਾ ਮਾਣ ਤਾਣ ਰਿਦ ਅੰਤਰ ਹੋਰ ਦੂਜੀ ਆਸ ਚੁਕਾਈ ਮੇਰੇ RAM ਰਾਏ ਤੁਧ ਚਿਤ ਆਇਆ ਉਬਰੇ ਤੇਰੀ ਟੇਕ ਪਰਵਾਸਾ ਤੁਮਰਾ ਜਪ ਨਾਮ ਤੁਮਾਰਾ ਉਦਰੀ ਰਹਾਓ ਅੰਧ ਕੂਪਤੇ ਕਾੜ ਲੀਏ ਤੁਮ ਆਪ ਭਏ ਕਿਰਪਾਲ ਸਾਰ ਸmaal ਸਰਬ ਸੁਖ ਦੀਏ ਆਪ ਕਰੇ ਪ੍ਰਤਪਾਲ ਆਪਣੀ ਨਜ਼ਰ ਕਰੇ ਪਰਮੇਸ਼ਰ ਬੰਦਨ ਕਾਟ ਛਡਾਈ ਆਪਣੀ ਭਗਤ ਪ੍ਰਭ ਆਪ ਕਰਾਈ ਆਪੇ ਸੇਵਾ ਲਾਈ ਭਰ ਮੰਗਿਆ ਭੈ ਮੋਹ ਬਿਨਾਸੀ ਮਿਟਿਆ ਸਗਲ ਬਿਸੂਰਾ ਨਾਨਕ ਦਇਆ ਕਰੀ ਸੁਖ ਦਾਤਾ ਏ ਭੇਟਿਆ ਸਤਗੁਰ ਪੂਰਾ ਸੁਹੀ ਮਹਲਾ 5 ਜਬ ਕਸ਼ਨਾਸੀਓ ਤਬ ਕੀਆ ਕਰਤਾ ਕਵਨ ਕਰਮ ਕਰ ਆਇ ਆਪਣਾ ਖੇਲ ਆਪ ਕਰ ਦੇਖੈ ਠਾਕੁਰ ਰਚਨ ਰਚਾਇਆ ਮੇਰੇ RAM RAI ਮੁਝ ਤੇ ਕਸ਼ੂ ਨਾ ਹੋਈ ਆਪੇ ਕਰਤਾ ਆਪ ਕਰਾਈ ਸਰਬ ਨਿਰੰਤਰ ਸੋਈ ਰਹਾਓ ਗਣਤੀ ਗਣੀ ਨਾ ਛੂਟੈ ਕਤਹੂੰ ਕਾਚੀ ਦੇਹੀ ਈਆਣੀ ਕਿਰਪਾ ਕਰੋ ਪ੍ਰਭ ਕਰਨ ਹਾਰੇ ਤੇਰੀ ਬਖਸ਼ ਨਰਾਲੀ ਜੀ ਜਾਨਤ ਸਭ ਤੇਰੇ ਕੀਤੇ ਘਟ ਘਟ ਤੂੰ ਹੀ ਈ ਤਾਇਆ ਤੇਰੀ ਗਤਮਤ ਤੂੰ ਹੈ ਜਾਣ ਹੈ ਕੁਦਰਤ ਕੀ ਮਨਾ ਪਾਈ ਨਿਰਗੁਣ ਮੁਗਦ ਅਜਾਨ ਅਗਿਆਨੀ ਕਰਮ ਧਰਮ ਨਹੀਂ ਜਾਣ ਦਇਆ ਕਰ ਹੋ ਨਾਨਕ ਗੁਣ ਗਾਵਾਏ ਮਿੱਠਾ ਲਗਾਏ تیਰਾ ਪਾਣਾ ਸੂਹੀ ਮਹਲਾ 5 ਭਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰ ਨਾਮ ਪਰਵਾਣ ਗਣੀ ਸਈ ਇਹ ਆਈ ਸਫਲਤ ਨਾ ਕੀ ਕੰਮ ਮੇਰੇ RAM ਹਰ ਜਨ ਕਾ ਹਉ ਬਲ ਜਾਈ ਕੇਸਾਂ ਕਾ ਕਰ ਚਵਰ ਟੁਲਾਵਾ ਚਰਨ ਧੂੜ ਮੁਖ ਲਾਈ ਰਹਾਓ ਜਨਮ ਮਰਨ ਦੋ ਹੂੰ ਮੈਂ ਨਾਹੀ ਜਨ ਪਰਉਪਕਾਰੀ ਆਈ ਜੀ দান ਦੀ ਭਗਤੀ ਲਾਇਨ ਹਰਿ ਸਿਉ ਲੈਨ ਮਿਲਾਈ ਸਚਾ ਅਮਰ ਸਚੀ ਪਾਤ ਸਾਹੀ ਸਚੇ ਸੇਤੀ ਰਾਤੇ ਸਚਾ ਸੁਖ ਸੱਚੀ ਵਡਿਆਈ ਜਿਸਕੇ ਸੇ ਤਨ ਜਾਤੀ ਫਖਾ ਫੇਰੀ ਪਾਣੀ ਢੋਵਾ ਹਰ ਜਨ ਕੈ ਪੀਸਣ ਪੀਸ ਕਮਾਵਾ ਨਾਨਕ ਕੀ ਪ੍ਰਭ ਪਾਸ ਬਿਨਾਂਤੀ ਤੇਰੇ ਜਨ ਦੇਖਣ ਪਾਵਾ ਸੁਹੀ ਮਹਲਾ ਪੰਜ ਵਾ ਬਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਰ ਚਰਨ ਧੂੜ ਤੇਰੀ ਸੇਵਕ ਮੰਗਾਏ ਤੇਰੀ ਦਰਸ਼ਨ ਕਉ ਬਲੇ ਹਰ ਮੇਰੀ RAM ਰਾਏ ਜਿਉਂ ਰਾਖ ਹੈ ਤਿਉਂ ਰਹੀਐ ਤੁਧ ਭਾਵੈ ਤਾਂ ਨਾਮ ਜਪਾਵਹੈ ਸੁਖ ਤੀਰਾ ਦਿੱਤਾ ਲਹੀਐ ਰਹਾਉ ਮੌਕਤ ਭੋਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹਿ ਤਹਾਂ ਬੈਕੁੰਠ ਜਹ ਕੀਰਤਨ تیਰਾ ਤੂੰ ਆਪੀ ਸਰਦਾ ਲਾਏ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਿਹਾਲ ਚਰਨ ਕਮਲ ਤੇਰੀ ਧੋਏ ਧੋਏ ਪੀਵਾ ਮੇਰੀ ਸਤਗੁਰ ਦੀਨ ਦਇਆਲ ਕੁਰਬਾਨ ਜਾਈ ਉਸ ਬੀਲਾ ਸੁਹਾਵੀ ਜਿਤ ਤੁਮਰਾ ਦਵਾਰ ਆਇਆ ਨਾਨਕ ਕਉ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਸੁਹੀ ਮਹਲਾ ਪੰਜਵਾਦ ਤਦ ਚਿਤ ਆਈ ਮਹਾ ਆਨੰਦ ਜਿਸ ਬਿਸਰ ਹੈ ਸੋ ਮਰ ਜਾਈ ਦਿਆਲ ਹੋ ਵਾਹ ਜਿਸ ਉਪਰ ਕਰਤੇ ਸੋ ਤੁਧ ਸਦਾ ਧਾਈ ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ ਅਰਦਾਸ ਕਰੀ ਪ੍ਰਭ ਆਪਣੇ ਆਗਾਏ ਸੁਣ ਸੁਣ ਜੀਵਾ ਤੇਰੀ ਬਾਣੀ ਰਹਾਓ ਚਰਣਾ ਧੂੜ ਤੇਰੇ ਜਨ ਕੀ ਹੋਵਾ ਤੇਰੇ ਦਰਸ਼ਨ ਕਉ ਬਲ ਜਾਈ ਅੰਮ੍ਰਿਤ ਵਚਨ ਰਿਦਾ ਉਰ ਧਾਰੀ ਤਉ ਕਿਰਪਾ ਤੇ ਸੰਗ ਪਾਈ ਅੰਤਰ ਕੀ ਗਤ ਤੁਧ ਪਹਿ ਸਾਰੀ ਤੁਧ ਜੀਵੜ ਅਵਰ ਨ ਕੋਈ ਜਿਸ ਨੂੰ ਲਾਏ ਲਹੈ ਸੋ ਲਾਗਾਏ ਭਗਤ ਤੁਹਾਰਾ ਸੋਈ ਦੋਏ ਕਰ ਜੋੜ ਮੰਗੋ ਇਕ ਦਾਨ ਸਾਹਿਬ ਠੁਠਾ ਪਾਵਾਂ ਸਾਸ ਸਾਸ ਨਾਨਕ ਆਰਾਦੀ ਆਠ ਪਹਿਰ ਗੁਣ ਗਾਵਾਂ ਸੂਹੀ ਮਹਲਾ ਪੰਜਵਾਂ ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੈ ਮੇਰੀ ਰਾਮ ਰਾਈ ਤੂੰ ਸੰਤਾਂ ਕਾ ਸੰਤ ਤੇਰੀ ਤੇਰੇ ਸੇਵਕ ਕਉ ਭਉ ਕਿਸ ਨਾਹੀ ਜਮ ਨਹੀਂ ਆਵੈ ਨੀਰੀ ਰਹਾਉ ਜੋ ਤੇਰਾ ਰੰਗ ਰਾਤੀ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਸ ਤੇਰੀ ਬਖਸ਼ ਨਾ ਮੇਟਾ ਕੋਈ ਸਤਗੁਰ ਕਾ ਦਿਲਾਸਾ ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਆਰਾਧ ਹੈ ਤੇਰੀ ਸਰਨ ਤੀਰੈ ਪਰਵਾਸੈ ਪੰਜ ਦੁਸ਼ਟ ਲਐ ਸਾਧ ਹੈ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੂਹੀ ਮਹਲਾ 5 ਸਗਲਤਿ ਆਗ ਗੁਰ ਸਰਣੀ ਆਇ ਆਖੋ ਰੱਖ ਰਖਣ ਹਾਰੀ ਜਿਤ ਤੂੰ ਲਾਭ ਹੈ ਤਿਤ ਹਮ ਲਗ ਹੈ ਕਿਆਹੀ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰ ਦੀਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾਉ ਆਠ ਪਹਿਰ ਪ੍ਰਭ ਆਪਣਾ ਧਿਆਈਐ ਗੁਰ ਪ੍ਰਸਾਦਿ ਭਉ ਤਰੀਐ ਆਪਤਿ ਆਗ ਹੋਈਐ ਸਭ ਰੇਣਾ ਜੀਵਤਿ ਆਇਓ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੈ ਸਗਲ ਮਨੋਰਥ ਤਿਸ ਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੀ ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ ਤੇਰੀ ਸਰਣ ਦਇਆਲ ਕਰ ਕਿਰਪਾ ਆਪਣਾ ਨਾਮ ਦੀਜੈ ਨਾਨਕ ਸਾਧਰ ਬਲ ਰਾਗ ਸੂਹੀ ਅਸ਼ਟਪਦੀਆ ਮਹਲਾ ਪਹਿਲਾ ਘਰ ਪਹਿਲਾ ਇਕ ਊੰਕਾਰ ਸਤਿਗੁਰ ਪ੍ਰਸਾਦ ਸਭ ਆਪ ਗੁਣ ਮੈਂ ਗੁਣ ਨਹੀਂ ਕੋਈ ਕਿਉ ਕਰ ਕੰਤ ਮਿਲਾਵਾ ਹੋਈ ਨਾਮ ਰੂਪ ਨ ਬਾਂਕੀ ਨੈਣਾ ਨਾ ਕੁਲ ਢੰਗ ਨ ਮੀਠੀ ਬੈਣਾ ਰਹਾਓ ਸਹਜ ਸਿਗਾਰ ਕਾਮਣ ਕਰ ਆਵਾਏ ਤਾਂ ਸੁਹਾਗਣ ਜਾਂ ਕੰਤਾ ਭਾਵਾਈ ਨਾ ਤੇ ਸਰੂਪ ਨਾ ਰੇਖੀ ਆਕਾਈ ਅੰਤ ਨਾ ਸਾਹਿਵ ਸਿਮਰਿਆ ਜਾਈ ਸੁਰਤ ਮਤ ਨਾਹੀ ਚਤਰਾਈ ਕਰ ਕਿਰਪਾ ਪ੍ਰਭ ਲਾਭ ਹੋ ਪਾਈ ਖਰੀ ਸਿਆਣੀ ਕੰਤ ਨਾ ਬਾਣੀ ਮਾਇਆ ਲਾਗੀ ਭਰਮ ਭੁਲਾਣੀ ਹਉ ਮੈਂ ਜਾਈ ਤ ਕੰਤ ਸਮਾਈ ਤਉ ਕਾਮਣ ਪਿਆਰੀ ਨਵ ਨਿਦ ਪਾਈ ਆਨਕ ਜਨਮ ਬਿਸ਼ਰਤ ਦੁਖ ਪਾਇਆ ਕਰ ਗਹਿ ਲਿਹੋ ਪ੍ਰੀਤਮ ਪ੍ਰਭ ਰਾਇਆ ਭਣ ਤੋ ਨਾਨਕ ਸਹੁ ਹੈ ਭੀ ਹੋਸੀ ਜੈ ਭਾਵੈ ਪਿਆਰਾ ਤੈ ਰਾਵੇਸੀ ਸੋਹੀ ਮਹਲਾ ਪਹਿਲਾ ਘਰ ਨਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਕੱਚਾ ਰਾਂਗ ਕਸੁੰਬ ਕਾ ਥੋੜੜਿਆ ਦਿਨ ਚਾਰ ਜੀਓ ਬਿਨ ਨਾਵੇ ਭਰਮ ਭੂਲੀਆ ਠਗ ਮੁਠੀ ਕੂੜਿਆਰ ਜੀਓ ਸੱਚੇ ਸੇਤੀ ਰਤਿਆ ਜਨਮ ਨਾ ਦੂਜੀ ਬਾਰ ਜੀਓ ਰੰਗੀ ਕਾਕਿਆ ਰੰਗਿਆ ਜੋ ਰਤੇ ਰੰਗ ਲਾਏ ਜੀਓ ਰਾਗਣ ਵਾਲਾ ਸੀਬਿਆ ਸੱਚੇ ਸਿਉ ਚਿਤ ਲਾਇ ਜੀਉ ਰਹਾਓ ਚਾਰੇ ਕੁੰਡਾਂ ਜੀ ਭਵ ਹੈ ਬਿਨ ਭਾਗਾ ਧਨ ਨਾਹੀਂ ਜੀਉ ਆਵ ਗੁਣ ਮੁੱਠੀ ਜੀ ਫਿਰ ਹੈ ਬਦ ਕਥਾ ਹੈ ਨਾ ਪਾਹੀਂ ਜੀਉ ਗੁਰ ਰੱਖੇ ਸੇ ਉਪਰੇ ਸਬਦ ਰਤੀ ਮਨ ਮਾਹੀਂ ਜੀਉ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ ਤਿੰਨ ਮੁਖ ਨਾਮ ਨਾ ਉਪਜੈ ਦੂਜੈ ਵਿਆਪੇ ਚੋਰ ਜੀਓ ਮੂਲ ਨਾ ਬੂਝੈ ਆਪਣਾ ਸੀ ਪਸ਼ੂ ਆਸੀ ਢੋਰ ਜੀਓ ਨਿਤਨੇਤ ਖੁਸ਼ੀਆਂ ਮਨ ਕਰੀ ਨਿਤਨਿਤ ਮੰਗਾਏ ਸੁਖ ਜੀਓ ਕਰਤਾ ਚੇਤਨਾ ਆਵਈ ਫਿਰ ਫਿਰ ਲੱਗ ਹੈ ਦੁੱਖ ਜੀਓ ਸੁਖ ਦੁੱਖ ਦਾਤਾ ਮਨ ਬਸੈ ਤਿਤ ਤਨ ਕੈਸੀ ਭੁੱਖ ਜੀਓ ਬਾਕੀ ਬਾਲ ਤਲ ਬੀ ਆਏ ਸਿਰ ਮਾਰੀ ਜੰਦਾਰ ਜੀਓ ਲੇਖ ਮੰਗੈ ਦੇਵਣਾ ਪੁੱਛੈ ਕਰ ਵਿਚਾਰ ਜੀਓ ਸੱਚੇ ਕੀ ਲਿਬ ਉਬਰਾਇ ਬਖਸ਼ੀ ਬਖਸ਼ਣ ਹਾਰ ਜਿਓ ਅਨਕੋ ਕੀਜੈ ਮਿਤੜਾ ਖਾ ਕਰ ਲੈ ਮਰ ਜਾਏ ਜਿਓ ਬਹ ਰੰਗ ਦੇਖ ਭੁਲਾਇ ਭੁੱਲ ਭੁੱਲ ਆਵੈ ਜਾਏ ਜਿਓ ਨਦਰ ਪ੍ਰਭੂ ਤੇ ਛੂਟਿਆ ਨਜ਼ਰੀ ਮੇਲ ਮਿਲਾਏ ਜਿਓ ਗਾਫਲ ਗਿਆਨ ਬਿਹੂਣਿਆ ਗੁਰ ਬਿਨ ਗਿਆਨ ਨਾ ਪਾਲ ਜੀਓ ਖਿੰਚੋ ਤਾਣ ਬਿਗੋਚੀਆ ਹੈ ਬੁਰਾ ਭਲਾ ਦੋਏ ਨਾਲ ਜੀਓ ਬਿਨ ਸਬਦੈ ਭੈ ਰਤਿਆ ਸਭ ਜੋਹੀ ਜਮ ਕਾਲ ਜੀਓ ਜਿਨ ਕਰ ਕਾਰਨ ਧਾਰਿਆ ਸਭ ਸੈ ਦੀ ਆਧਾਰ ਜੀਓ ਸੋ ਕਿਉ ਮਨੋਂ ਵਿਸਾਰਿਆ ਸਦਾ ਸਦਾ ਦਾਤਾਰ ਜੀਓ ਨਾਨਕ ਨਾਮ ਨਾਮ ਬਿਸਰੈ ਨਿਹਾਰਾ ਆਧਾਰ ਜੀਓ ਸੂਹੀ ਮਹਲਾ ਪਹਿਲਾ ਕਾਫੀ ਘਰ ਦਸਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਮਾਨਸ ਜਨਮ ਦੁਲੰਭ ਗੁਰਮੁਖ ਪਾਇ ਮਨ ਤਨ ਹੋਏ ਚੁਲੰਭ ਜੇ ਸਤਗੁਰ ਪਾਇ ਚੱਲੇ ਜਨਮ ਸਵਾਰ ਵਖਰ ਸੱਚ ਲੈ ਪਤ ਪਾਈ ਦਰਬਾਰ ਸਤਗੁਰ ਸ਼ਬਦ ਪਾਏ ਰਹਾਉ ਮਨ ਤਨ ਸੱਚ ਸਲਾਹੇ ਸਾਚੀ ਮਨ ਪਾਇ ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ ਹਉ ਜੀਵਾਂ ਗੁਣ ਸਾਰ ਅੰਤਰ ਤੂੰ ਵਸੈ ਤੂੰ ਵਸ ਹੈ ਮਨ ਮਾਹੀ ਸਹਜੇ ਰਸ ਰਸੈ ਮੂਰਖ ਮਨ ਸਮਝਾਈ ਆਖੋ ਕੀ ਤੜ ਗੁਰਮੁਖ ਹਰ ਗੁਣ ਗਾਈ ਰੰਗ ਰੰਗੀ ਤੜ ਨੇਤ ਨੇ ਤਰਦਾ ਸਮਾਲ ਪ੍ਰੀਤਮ ਆਪਣਾ ਜੀ ਚੱਲ ਹੈ ਗੁਣ ਨਾਲ ਨਾਹੀ ਦੁਖ ਸੰਤ ਆਪਣਾ ਮਨ ਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ ਗੁਰ ਕੀ ਕਾਰ ਕਮਾਈ ਲਾਹ ਘਰ ਆਣਿਆ ਗੁਰਬਾਣੀ ਨਿਰਬਾਣ ਸਬਦ ਪਛਾਣਿਆ ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ ਮੈਂ ਦੀਜਾ ਨਾਮ ਨਿਵਾਸ ਹਰ ਗੁਣ ਗਾਵਸੀ ਸੂਹੀ ਮਹਲਾ ਪਹਿਲਾ ਜਿਉ ਆਰਣ ਲੋਹਾ ਪਾਈ ਭੰਨ ਕੜਾਈਐ ਤਿਆ ਸਾਖਤ ਜੋਨੀ ਪਾਈ ਭਵਾਇ ਪਵਾਈਐ ਬਿਨ ਬੂਜੈ ਸਭ ਦੁਖ ਦੁਖ ਕਮਾਵਣਾ ਹਮ ਆਵੈ ਜਾਇ ਭਰਮ ਪੁਲਾਵਣਾ ਰਹਾਓ ਤੂੰ ਗੁਰਮੁਖ ਰਖਣ ਹਾਰ ਹਰ ਨਾਮ ਧਿਆਈਐ ਮੀਲਹਿ ਤੁਝ ਹਰ ਜਾਇ ਸਬਦ ਕਮਾਈਐ ਤੂੰ ਕਰ ਕਰ ਵੇਖਾ ਹੈ ਆਪ ਦੇਹ ਸੋ ਪਾਈਐ ਤੂੰ ਦੇਖਾ ਹੈ ਥਾਪ ਓਥਾਪ ਦਰਬੀ ਨਾਈਐ ਦੇਹੀ ਹੋਵਗ ਖਾਕ ਪਵਨ ਓਡਾਈਐ ਇਹੋ ਕਿਥੈ ਘਰ ਅਵਤਾਕ ਮਹਲ ਨਾ ਪਾਈਐ ਦੇਹੋ ਦੀਵੀ ਅੰਧ ਘੋਰ ਕਭ ਮੁਹਾਈਐ ਗਰਬ ਮੋਸੈ ਘਰ ਚੋਰ ਕਿਸ ਰੁਆਈਐ ਗੁਰਮੁਖ ਚੋਰ ਨਾ ਲਾਗ ਹਰ ਨਾਮ ਜਗਾਈਐ ਸਬਦ ਨਿਵਾਰੀ ਆਗ ਜੋਤ ਦੀ ਪਾਈਐ ਲਾਲ ਰਤਨ ਹਰ ਨਾਮ ਗੁਰ ਸੁਰਤ 부ਝਾਈਐ ਸਦਾ ਰਹੈ ਨਹਿ ਕਾਮ ਜੀ ਗੁਰਮਤ ਪਾਈਐ ਰਾਤ ਦੇ ਹੈ ਹਰ ਨਾਉ ਮਨ ਬਸਾਈਐ ਨਾਨਕ ਮੇਲ ਮਿਲਾਈ ਜੀ ਤੁਧ ਪਾਈਐ ਸੂਹੀ ਮਹਲਾ ਪਹਿਲਾ ਮਨਹੁ ਨਾਮ ਵਿਸਾਰ ਅਹ ਨਸ ਧਿਆਈਐ ਜਿਉ ਰਾਖੈ ਕਿਰਪਾ ਧਾਰ ਤਿਬੈ ਸੁਖ ਪਾਈਐ ਮੈਂ ਅੰਦਲੀ ਹਰ ਨਾਮ ਲਕੋਟੀ ਟੋਹਣੀ ਰਹੋ ਸਾਹਿਬ ਕੀ ਟੇਕ ਨਾਮੁ ਹੈ ਮੋਹਣੀ ਰਹਾਉ ਜਹ ਦੇਖੋ ਤਹ ਨਾਲ ਗੁਰ ਦੇਖਾਲਿਆ ਅੰਤਰ ਬਾਹਰ ਪਾਲ ਸਬਦ ਨਿਹਾਲਿਆ ਸੀਵੀ ਸਤਗੁਰੁ ਭਾਈ ਨਾਮ ਨਰੰਜਣਾ ਤਉਦ ਭਾਵਤ ਵੈਰ ਜਾਇ ਭਰਮ ਭਉ ਪੰਜਨ ਜਨਮਤ ਹੀ ਦੁਖ ਲਾਗਾਏ ਮਰਨ ਆਈ ਕੈ ਜਨਮ ਮਰਨ ਪਰਵਾਣ ਹਰ ਗੁਣ ਗਾਈ ਕੈ ਭਾਉ ਨਹੀਂ ਤੂੰ ਹੋਵਹਿ ਤੁਦ ਹੀ ਸਾਜਿਆ ਆਪੀ ਥਾਪੋ ਥਾਪ ਸਬਦ ਨਿਵਾਜਿਆ ਦੇਹੀ ਭਸਮ ਰਲਾਈ ਨਾ ਜਾਪੀ ਕਹ ਗਇ ਆਪੇ ਰਹਿ ਆਸ ਮਾਈ ਸੋ ਬਿਸਮਾਦ ਭਇ ਤੂੰ ਨਾਹੀ ਪ੍ਰਭ ਦੂਰ ਜਾਣ ਹੈ ਸਭ ਤੂੰ ਹੈ ਗੁਰਮੁਖ ਬੀਖਹ ਦੂਰ ਅੰਤਰ ਭੀ ਤੂੰ ਹੈ ਮਾਂਦੀ ਜਾ ਨਾਮ ਨਿਵਾਸ ਅੰਤਰ ਸ਼ਾਂਤ ਹੋਈ ਗਉਣ ਗਾਵੈ ਨਾਨਕ ਦਾਸ ਸਤਿਗੁਰ ਮਤਿ ਦੀ ਰਾਗ ਸੂਹੀ ਮਹਲਾ 3 ਘਰ ਪਹਿਲਾ ਅਸ਼ਟ ਪਦੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਨਾਮਾ ਹੀ ਤੇ ਸਭ ਕਿਛੁ ਹੋਆ ਬਿਨ ਸਤਿਗੁਰ ਨਾਮ ਨਾ Japai ਗੋਰਖਾ ਸ਼ਬਦ ਮਹਾਰਸ ਮੀਠਾ ਬਿਨ ਚਾਖੇ ਸਾਧਨਾ ਜਪੈ ਕੌਡੀ ਬਦਲੇ ਜਨਮ ਗਵਾਇ ਚੀਨਸ ਨਾਹੀ ਆਪੈ ਗੁਰਮੁਖ ਹੋਵੈ ਤਾਂ ਏਕੋ ਜਾਣੈ ਹਮੈ ਦੁੱਖ ਨਾ ਸੰਤਪੈ ਬਲੇ ਹਾਰੀ ਗੁਰ ਆਪਣੇ ਬਿਟਹੁ ਜਿਨ ਸਾਚੀ ਸਿਉ ਲਵਲਾਈ ਸਬਦ ਚੀਨ ਆਤਮ ਪਰਗਾਸਿਆ ਸਹਜੀ ਰਹਿ ਆ ਸਮਾਈ ਰਹਾਓ ਗੁਰਮੁਖ ਗਾਵੇ ਗੁਰਮੁਖ ਬੂਜੈ ਗੁਰਮੁਖ ਸਬਦ ਵਿਚਾਰੇ ਜੀਉ ਪਿੰਡ ਸਭ ਗੁਰਤੇ ਉਪਜੈ ਗੁਰਮੁਖ ਕਾਰਜ ਸਵਾਰੇ ਮਨਮੁਖ ਅੰਦਾ ਅੰਧ ਕਮਾਵੇ ਬਿਖ ਖੱਟੀ ਸੰਸਾਰੀ ਮਾਇਆ ਮੋਹ ਸਦਾ ਦੁਖ ਪਾਈ ਬਿਨ ਗੁਰ ਹੱਤ ਪਿਆਰੀ ਸੋਈ ਸੇਵਕ ਜੀ ਸਤ ਗੁਰ ਸੀਵੀ ਚਾਲੈ ਸਤ ਗੁਰ ਪਾਈ ਸਾਚਾ ਸ਼ਬਦ ਸਿਫਤ ਹੈ ਸਾਚੀ ਸਾਚਾ ਮਨ ਬਸਾਈ ਸੱਚੀ ਬਾਣੀ ਗੁਰਮੁਖ ਆਖਾਏ ਹਮੈ ਵਿੱਚ ਹੁ ਜਾਈ ਆਪੀ ਦਾਤਾ ਕਰਮ ਹੈ ਸਾਚਾ ਸਾਚਾ ਸਬਦ ਸੁਣਾਈ ਗੁਰਮੁਖ ਖਾਲੀ ਗੁਰਮੁਖ ਖੱਟੀ ਗੁਰਮੁਖ ਨਾਮ ਜਪਾਈ ਸਦਾ ਅਲਿਪਤ ਸਾਚੈ ਰੰਗ ਰਤਾ ਗੁਰ ਕੈ ਸਹਿਜ ਸੁਪਾਈ ਮਨਮੁਖ ਸਦ ਹੀ ਕੂੜੋ ਬੋਲਾ ਬਿਖ ਬੀਜੈ ਬਿਖ ਖਾਈ ਜਮ ਕਾਲ ਬਾਦ ਤ੍ਰਿਸ਼ਨਾ ਦਾਦਾ ਬਿਨ ਗੁਰ ਕਵਣ ਛਡਾਈ ਸੱਚਾ ਤੀਰਥ ਜਿਤ ਸਤ ਸਰਨਾਵਣ ਗੁਰਮੁਖ ਆਪ ਬੁਝਾਈ 68 ਤੀਰਥ ਗੁਰ ਸਬਦ ਦੇਖਾਈ ਤੇ ਤਨ ਹਾਤਾ ਮਲ ਜਾਈ ਸਚਾ ਸਬਦ ਸਚਾ ਹੈ ਨਿਰਮਲ ਨਾ ਮਲ ਲਗੈ ਨਾ ਜਾਈ ਸੱਚੀ ਸਿਫਤ ਸੱਚੀ ਸਲਾਹ ਪੂਰੇ ਗੁਰ ਤੇ ਪਾਈ ਤਨ ਮਨ ਸਭ ਕਿਸ ਹਰ ਤਿਸ ਕੀਰਾ ਦੁਰਮਤ ਕਹਿਣ ਨਾ ਜਾਈ ਹੁਕਮ ਹੋਵੇ ਤਾਂ ਨਿਰਮਲ ਹੋ ਵਾਏ ਹਉਮੈ ਵਿੱਚ ਹੁ ਜਾਏ ਗੁਰ ਕੀ ਸਾਖੀ ਸਹਜੀ ਚਾਖੀ ਤ੍ਰਿਸ਼ਨਾ ਅਗਨ 부ਝਾਈ ਗੁਰ ਕਾ ਸਬਦ ਰਾਤਾ ਸਹਜੀ ਮਾਤਾ ਸਹਜੀ ਰਹੇ ਆਸਮਾਈ ਹਰ ਕਾ ਨਾਮ ਸਤ ਕਰ ਜਾਣਾ ਗੁਰ ਕੈ ਭਾਈ ਪਿਆਰੀ ਸਚੀ ਵਡਿਆਈ ਗੁਰਤੀ ਪਾਈ ਸਚੈ ਨਾਹੀ ਪਿਆਰੀ ਏਕੋ ਸਚਾ ਸਭ ਮਹਿ ਵਰਤਾ ਬਿਰਲਾ ਕੋ ਵਿਚਾਰੇ ਆਪੀ ਮੇਲ ਲਏ ਤਾਂ ਬਖਸ਼ੀ ਸੱਚੀ ਭਗਤ ਸਵਾਰੀ ਸਭੋ ਸੱਚ ਸੱਚ ਵਰਤਾਏ ਗੁਰਮੁਖ ਕੋਈ ਜਾਣੈ ਜਮਣ ਮਰਣਾ ਹੁਕਮੋਂ ਵਰਤਾਏ ਗੁਰਮੁਖ ਆਪ ਪਛਾਨੈ ਨਾਮ ਧਿਆਏ ਤਾਂ ਸਤਗੁਰ ਪਾਈ ਜੋ ਇੱਛਾ ਸੋ ਫਲ ਪਾਈ ਨਾਨਕ ਤਿਸ ਕਾ ਸਭ ਕਿਛੁ ਹੋਵੈ ਜੇ ਵਿਚਹੁ ਆਪ ਗਵਾਈ ਸੁਹੀ ਮਹਲਾ ਤੀਜਾ ਕਾਇਆ ਕਾਮਣ ਅਤ ਸਵਾਲਿਓ ਫਿਰ ਵਸੈ ਜਿਸ ਨਾਲੀ ਫਿਰ ਸਚੀ ਤੇ ਸਦਾ ਸੁਹਾਗਣ ਗੁਰ ਕਾ ਸਬਦ ਸਮਾਲੀ ਹਰ ਕੀ ਭਗਤ ਸਦਾ ਰੰਗ ਰਾਤਾ ਹਉ ਮੈਂ ਵਿਚਹੁ ਜਾਲੀ ਵਾਹੋ ਵਾਹੋ ਪੂਰੇ ਗੁਰ ਕੀ ਬਾਣੀ ਪੂਰੇ ਗੁਰ ਤੇ ਉਪਜੀ ਸਾਚ ਸਮਾਣੀ ਰਹਾਉ ਕਾਇਆ ਅੰਦਰ ਸਭ ਕਿਛ ਵਸੈ ਖੰਡ ਮੰਡਲ ਪਤਲ ਕਾਇਆ ਅੰਦਰ ਜਗ ਜੀਵਨ ਦਾਤਾ ਵਸਾ ਹੈ ਸਭ ਨਾ ਕਰੀ ਪ੍ਰਤਪਲ ਕਾਇਆ ਕਾਮਣ ਸਦਾ ਸੁਹੇਲੀ ਗੁਰਮੁਖ ਨਾਮ ਸਮਲ ਕਾਇਆ ਅੰਦਰ ਆਪੀ ਵਸਾਏ ਅ ਲਖ ਨਾ ਲਖਿਆ ਜਾਈ ਮਨ ਮੁਖ ਮੁਗਦ ਬੂਝੈ ਨਾਹੀ ਬਾਹਰ ਪਾਲਣ ਜਾਈ ਸਤਗੁਰੂ ਸਿਵੀ ਸਦਾ ਸੁਖ ਪਾਈ ਸਤਗੁਰੂ ਲੱਖ ਦਿੱਤਾ ਲਖਾਈ ਕਾਇਆ ਅੰਦਰ ਰਤਨ ਪਦਾਰਥ ਭਗਤ ਭਰੀ ਪੰਡਾਰਾ ਇਸ ਕਾਇਆ ਅੰਦਰ ਨੌਖੰਡ ਪ੍ਰਥਮੀ ਹਾਟ ਪਟਣ ਬਾਜ਼ਾਰ ਇਸ ਕਾਇਆ ਅੰਦਰ ਨਾਮ ਨੌ ਨਿਧ ਪਾਈਆ ਹੈ ਗੁਰ ਕੈ ਸਬਦ ਵਿਚਾਰ ਕਾਇਆ ਅੰਦਰ ਤੋਲ ਤੁਲਾਵਹਿ ਆਪੀ ਤੋਲਣ ਹਰ ਇਹੋ ਮਨ ਰਤਨ ਜਵਾਹਰ ਮਾਨਕ ਤਿਸ ਕਾ ਮੂਲ ਅਫਰ ਮੂਲ ਕਿਤਹੀ ਨਾਮ ਪਾਈਐ ਨਾਹੀ ਨਾਮ ਪਾਈਐ ਗੁਰ ਵਿਚਾਰ ਗੁਰਮੁਖ ਹੋਵੈ ਸੋ ਕਾਇਆ ਖੋਜ ਜਾਏ ਹੋਰ ਸਭ ਧਰਮ ਭੁਲਾਈ ਜਿਸ ਨੂੰ ਦੇ ਸੋਈ ਜਨ ਪਾਵੈ ਹੋਰ ਕਿਆ ਕੋ ਕਰੇ ਚਤਰਾਈ ਕਾਇਆ ਅੰਦਰ ਭਉ ਭਉ ਵਸੈ ਗੁਰ ਪ੍ਰਸਾਦੀ ਪਾਈ ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੀਸਾ ਸਭ ਓਪਤ ਜਿਤ ਸੰਸਾਰ ਸਚੈ ਆਪਣਾ ਖੇਲ ਰਚਾਇਆ ਆਵਾ ਗਾਉਣ ਪਸਰੈ ਪੂਰਾ ਸਤਗੁਰ ਆਪ ਦਿਖਾਇਆ ਸਚ ਨਾਮ ਨਿਸਤਾਰ ਸਾ ਕਾਇਆ ਜੋ ਸਤਗੁਰ ਸੀਵਾ ਹੈ ਸੱਚ ਆਪ ਸਵਾਰੀ ਬਿਨ ਨਾ ਵੈ ਦਰ ਢੋਈ ਨਾਹੀ ਤਾਂ ਜਮ ਕਰੀ ਖੁਆਰੀ ਨਾਨਕ ਸਚ ਬੜਿਆਈ ਪਾਏ ਜਿਸ ਨੂੰ ਹਰ ਕਿਰਪਾ ਤਾਰੀ ਰਾਗ ਸੂਹੀ ਮਹਲਾ ਤੀਜਾ ਘਰ ਦਸਵਾ ਇਕ ਓੰਕਾਰ ਸਤਗੁਰ ਪ੍ਰਸਾਦ ਦੁਨੀਆ ਨਾ ਸਾਲਾ ਹੈ ਜੋ ਮਰ ਵੰਜਸੀ ਲੋਕਾ ਨਾ ਸਾਲਾ ਹੈ ਜੋ ਮਰ ਖਾਕਥੀ ਬਾਹੋ ਮੇਰੇ ਸਾਹਿਬਾ ਬਾਹੋ ਗੁਰਮੁਖ ਸਦਾ ਸਲਾਹੀਆ ਸੱਚਾ ਬੀ ਪਰਵਾਹ ਰਹਾਉ ਦੁਨੀਆ ਕੇਰੀ ਦੋਸਤੀ ਮਨਮੁਖ ਦਜ ਮਰਨ ਜਮ ਪਰ ਬੰਦੀ ਮਾਰੀਆ ਹੈ ਬੀਲਾ ਨਾ ਲਹਨ ਗੁਰਮੁਖ ਜਨਮ ਸਕਾਰਥਾ ਸੱਚਾ ਸ਼ਬਦ ਲਗਨ ਆਤਮ ਰਾਮ ਪਰਗਾਸਿਆ ਸਹਜੇ ਸੁਖ ਰਹਿਣ ਗੁਰ ਕਾ ਸ਼ਬਦ ਬਿਸਾਰਿਆ ਦੂਜੈ ਭਾਇ ਰਚਨ ਤਿਸਨਾ ਭੁਖ ਨ ਉਤਰੈ ਅਨੰਦਿ ਨ ਜਲਤ ਫਿਰਨ ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾਂ ਬੈਰ ਕਰਨ ਆਪ ਡੁੱਬੇ ਕੋਟੰਬ ਸਿਓ ਸਗਲੀ ਕੁਲ ਡੋਬਨ ਨਿੰਦਾ ਭਲੀ ਕਿਸੈ ਕੀ ਨਾਹੀ ਮਨ ਮੁਖ ਮੁਗਦ ਕਰਨ ਮੋਹ ਕਾਲੀ ਤਨ ਨਿੰਦ ਕਾ ਨਰਕੀ ਘੋਰ ਪਵਨ ਏ ਮਨ ਜੈਸਾ ਸੀ ਵਹ ਤੈਸਾ ਹੋ ਵਹ ਇਤੀ ਹੀ ਕਰਮ ਕਮਾਈ ਆਪ ਬੀਜ ਆਪੇ ਹੀ ਖਾਵਣਾ ਕਹਿਣਾ ਕਿਛੂ ਨਾ ਜਾਈ ਮਹਾਪੁਰਖਾਂ ਕਾ ਬੋਲਣਾ ਹੋਵੇ ਕਿਤੇ ਪਰਥਾਈ ਓਏ ਅੰਮ੍ਰਿਤ ਭਰੇ ਭਰਪੂਰ ਹੈ ਓਨਾਂ ਤਿਲਨਾਤ ਮਾਈ ਗੁਣਕਾਰੀ ਗੁਣ ਸੰਗ ਰਹਿ ਅਵਰਾ ਉਪਦੇਸੀ ਨ ਸੇ ਬੜਾ ਭਾਗੀ ਜੇ ਉਹਨਾਂ ਮਿਲ ਰਹਿ ਅਨੰਦਿਨ ਨਾਮ ਲੈ ਨਾ ਦੇਸੀ ਰਜਕ ਸੰਭਾਹੀ ਜਿਨ ਉਪਾਈ ਮੀਦਨੀ ਏਕੂ ਹੈ ਦਾਤਾਰ ਸਚਾ ਆਪ ਤਣੀ ਸੋ ਸਚ ਤੀਰੈ ਨਾਲ ਹੈ ਗੁਰਮੁਖ ਨਦਰ ਨਿਹਾਲ ਆਪੇ ਬਖਸ਼ੀ ਮੇਲ ਲਈ ਸੋ ਪ੍ਰਭ ਸਦਾ ਸਮਾਲ ਮਨ ਮੈਲਾ ਸੱਚ ਨਿਰਮਲ ਕਿਉ ਕਰ ਮਿਲਿਆ ਜਾਈ ਪ੍ਰਭ ਮਿਲੀ ਤਾਂ ਮਿਲ ਰਹਾ ਹਾਂ ਮੈਂ ਸ਼ਬਦ ਜਲਾਈ ਸੋ ਸਹ ਸੱਚਾ ਬੀਸਰੈ ਤ੍ਰਿਕ ਜੀਵਨ ਸੰਸਾਰ ਨਦਰ ਕਰੀ ਨਾ ਬੀਸਰੈ ਗੁਰਮਤੀ ਵਿਚਾਰ ਸਤ ਗੁਰ ਮਿਲੀ ਤਾਂ ਮਿਲ ਰਹਾ ਸਾਚ ਰਖਾਂ ਉਰਤਾਰ ਮਿਲਿਆ ਹੋਏ ਨਾ ਬੀਛੜਾਏ ਗੁਰ ਕਾ ਹਿਤ ਪਿਆਰ ਫਿਰ ਸਲਾਹੀ ਆਪਣਾ ਗੁਰ ਕਾ ਸ਼ਬਦ ਵਿਚਾਰ ਮਿਲ ਪ੍ਰੀਤਮ ਸੁਖ ਪਾਇਆ ਸੋਭਾ ਬਾਂਤੀ ਨਾਰ ਮਨਮੁਖ ਮਨ ਨਾ ਭੀਜੈ ਆਤਮੈਲੇ ਚਿੱਤ ਕਠੋਰ ਸਪ ਦੁੱਧ ਪੀ ਆਈਐ ਅੰਦਰ ਬੇਸਨ ਕੋਰ ਆਪ ਕਰੀ ਕਿਸ ਆਖੀਐ ਆਪੀ ਬਖਸ਼ਣ ਹਰ ਗੁਰਸਬ ਦੀ ਮੈਲ ਉਤਰੈ ਤਾਂ ਸੱਚ ਬਣਿਆ ਸੀਗਾਰ ਸਚਾ ਸਾਹੋ ਸੱਚੀ ਬਣ ਜਾ ਰਈ ਓਥੈ ਕੂੜੇ ਨਾ ਟਿਕਾਨਾ ਓਨਾ ਸੱਚ ਨਾ ਪਾਵਈ ਦੁੱਖ ਹੀ ਮਾਹੇ ਪਚਾਨਾ ਹਮ ਮੈਲਾ ਜਗ ਫੇਰਾਏ ਮਰ ਜਮੈਂ ਬਾਰੋ ਬਾਰ ਪਇਆ ਕਿਰਤਕ ਮਾਵਣਾ ਕੋਈ ਨਾ ਮੀਟਣ ਹਰ ਸਾਂਤਾ ਸੰਗਤ ਮਿਲ ਰਹਾਏ ਤਾਂ ਸੱਚ ਲਗਾਇ ਪਿਆਰ ਸੱਚ ਸਲਾਹੀ ਸੱਚ ਮਨ ਦਰ ਸੱਚ ਐ ਸੱਚਿਆਰ ਗੁਰ ਪੂਰੇ ਪੂਰੀ ਮਤ ਹੈ ਅਹਨਸ ਨਾਮ ਧਿਆਈ ਹਉਮੈਂ ਮੀਰਾ ਬੜਾ ਰੋਗ ਹੈ ਵਿਚਹੁ ठाਕ ਰਹਾਈ ਗੋਰਾ ਸਲਾਹੀ ਆਪਣ ਨਿਵ ਨਿਵ ਲਾਗਾ ਪਾਈ ਤਨ ਮਨ ਸੌ ਪੀ ਆਗੈ ਧਰੀ ਵਿੱਚ ਹਉ ਆਪ ਗਵਾਈ ਖਿੰਚੋ ਤਾਣ ਬਿਗੋਚੀ ਆਏ ਕਸ ਸਿਉ ਲੇ ਵਲਾਈ ਹਮ ਮੀਰਾ ਛੱਡ ਤੂੰ ਤਾਂ ਸੱਚ ਰਹਿ ਸਮਾਈ ਸਤ ਗੁਰੂ ਨੂੰ ਮਿਲੈ ਸਿ ਪਾਇ ਰਾ ਸਚੈ ਸਬਦ ਲਗਨ ਸਚ ਮਿਲੈ ਸਿ ਨਾ ਵਿਛੜਾ ਹੈ ਦਰ ਸਚੈ ਦੇਸਨ ਸਿ ਪਾਈ ਸਿ ਸਜਣਾ ਜੋ ਸਚਾ ਸਿ ਬਨ ਆਵ ਗੁਣ ਬਿਕਣ ਪਲ ਰਨ ਗੁਣ ਕੀ ਸਾਜ ਕਰਨ ਗੁਣ ਕੀ ਸਾਜ ਸੁਖ ਉਪਜੈ ਸੱਚੀ ਭਗਤ ਕਰੀਨ ਸਚ ਬਣਨ ਜਹ ਗੁਰ ਸ਼ਬਦ ਸਿਉ ਲਾਹ ਨਾਮ ਲੈਨ ਸੋਇ ਨ ਰੂਪਾ ਪਾਪ ਕਰ ਕਰ ਸਾਂਚੀਆ ਹੈ ਚਲੈ ਨ ਚਲਦਿਆ ਨਾਲ ਬਿਣ ਨ ਆਵੈ ਨਾਲ ਨ ਚਲਸੀ ਸਭ ਮੁਠੀ ਜਮ ਕਾਲ ਮਨ ਕਾ ਤੋਸਾ ਹਰ ਨਾਮ ਹੈ ਹਿਰਦੈ ਰਖੋ ਸਮਾਲ ਇਹੋ ਖਰਚ ਆਖੋਟ ਹੈ ਗੁਰਮੁਖ ਨਿਭਾਏ ਨਾਲ ਇਹ ਮਨ ਮੂਲ ਹੋ ਭੁੱਲਿਆ ਜਸ ਹੈ ਪਤ ਗਵਾਈ ਇਹੋ ਜਗਤ ਮੋਹੇ ਦੂਜੇ ਵਿਆਪਿਆ ਗੁਰਮਤੀ ਸੱਚ ਧਿਆਈ ਹਰ ਕੀ ਕੀਮਤ ਨਾ ਪਵਾਏ ਹਰ ਜਸ ਲਿਖਣ ਨਾ ਜਾਈ ਗੁਰ ਕਾ ਸਬਦ ਮਨ ਤਨ ਰਪਾਏ ਹਰ ਸਿਉ ਰਹੇ ਸਮਾਈ ਸੋ ਸਹ ਮੇਰਾ ਰੰਗ ਲਾ ਰੰਗੀ ਸਹਜ ਸੁਪਾਈ ਕਾਮਣ ਰੰਗ ਤਾਂ ਚੜਾਏ ਜਾਂ ਪਿਰ ਕੈ ਅੰਕ ਸਮਾਈ ਜਰੀਬ ਸੁੰਨ ਭੀ ਮਿਲਣਾ ਜੋ ਸਤਗੁਰ ਸਿ ਬੰਨ ਅੰਤਰ ਨਾਵਨਿਤ ਨਾਮ ਹੈ ਖਾਣ ਖਰਚਨ ਨਾਨੇ ਖੋਟਈ ਹਰ ਗੁਣ ਸਹਜ ਰਬਨ ਨਾ ਓਏ ਜਨਮ ਹੈ ਨਾ ਮਰ ਹੈ ਨਾ ਓਏ ਦੁਖ ਸਹਨ ਗੁਰ ਰੱਖੀ ਸਿ ਉਬਰੇ ਹਰ ਸਿਓ ਕੀਲ ਕਰਨ ਸਾਜਣ ਮਿਲੀ ਨਾ ਵਿਛੜੈ ਜੀ ਅਨ ਦਿਨ ਮਿਲੀ ਰਹਿਣ ਇਸ ਜਗ ਮਹਿ ਬਿਰਲੇ ਜਾਣੀ ਹੈ ਨਾਨਕ ਸੱਚ ਲਹਨ ਸੁਹੀ ਮਹਲਾ ਤੀਜਾ ਹਰ ਜੀ ਸੁਖਮ ਅਗਮ ਹੈ ਕਿਤ ਵਿਦ ਮਿਲਿਆ ਜਾਇ ਗੁਰ ਕਾ ਸਬਦ ਧਰਮ ਕਾਟਿ ਆਇ ਅਚਿੰਤ ਬਸੈ ਮਨ ਆਈ ਗੁਰਮੁਖ ਹਰਿ ਹਰਿ ਨਾਮ ਜਪਨ ਹਉ ਤਿਨ ਕੈ ਬਲੇ ਹਾਰਣੈ ਮਨ ਹਰ ਗੁਣ ਸਦਾ ਰਬਨ ਰਹਾਉ ਗੁਰ ਸਰਵਰ ਮਾਨ ਸਰੂਬਰ ਹੈ ਬੜ ਭਾਗੀ ਪੁਰਖ ਲਹਨ ਸੇਵਕ ਗੁਰਮੁਖ ਖੋਜਿਆ ਸੇ ਹੰਸਲੇ ਨਾਮ ਲਹਨ ਨਾਮ ਤੇ ਆਇ ਨ ਰੰਗ ਸਿਉ ਗੁਰਮੁਖ ਨਾਮ ਲਗਨ ਤਰਪੂਰਬ ਹੋਵੈ ਲਖਿਆ ਗੁਰਪਾਣਾ ਮੰਨ ਲੈਨ ਬੜਾ ਭਾਗੀ ਘਰ ਖੋਜਿਆ ਪਾਇਆ ਨਾਮ ਨਿਧਾਨ ਗੋਰਪੂਰਾ ਬੇਖਾਲਿਆ ਪ੍ਰਭ ਆਤਮ ਰਾਮ ਪਛਾਣ ਸਭਨਾ ਦਾ ਪ੍ਰਭ ਏਕ ਹੈ ਦੂਜਾ ਅਵਰ ਨ ਕੋਈ ਗੋਰ ਪ੍ਰਸਾਦੀ ਮਨ ਵਸੈ ਤਿਤ ਘਟ ਪ੍ਰਗਟ ਹੋਈ ਸਭ ਅੰਤਰ ਜਾਮੀ ਬ੍ਰਹਮ ਹੈ ਬ੍ਰਹਮ ਵਸੈ ਸਭ ਥਾਈ ਮੰਦਾ ਕੇਸਨੂ ਆਖੀਐ ਸਬਦ ਵੇਖੋ ਲਿਵਲਾਈ ਬੁਰਾ ਭਲਾ ਤੇ ਚਰ ਆਖਦਾ ਜੇ ਚਰ ਹੈ ਦੋਹ ਮਾਹੀ ਗੁਰਮੁਖ ਇਕੋ 부ਜਿਆ ਇਕਸ ਮਾਹੇ ਸਮਾਈ ਸਿਵਾ ਸਾ ਪ੍ਰਭ ਭਾਵਸੀ ਜੋ ਪ੍ਰਭ ਪਾਈ ਥਾਈ ਜਨ ਨਾਨਕ ਹਰ ਆਰਾਧਿਆ ਗੁਰ ਚਰਣੀ ਚਿਤ ਲਾਈ ਰਾਗ ਸੂਹੀ ਅਸ਼ਟਪਦੀਆਂ ਮਹਲਾ 4 ਘਰ ਦੂਜਾ ਇਕ ਊੰਕਾਰ ਸਤ ਗੁਰ ਪ੍ਰਸਾਦ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪਹਿ ਆਪ ਵਿਚਾਈ ਦਰਸ਼ਨ ਹਰ ਦੇਖਣ ਕੈ ਤਾਈਂ ਕਿਰਪਾ ਕਰ ਹੈ ਤਾਂ ਸਾਤ ਗੁਰ ਮਿਲ ਹੈ ਹਰ ਹਰ ਨਾਮ ਧਿਆਈ ਰਹਾਉ ਜੇ ਸੁਖ ਦੇ ਤਾ ਤੁਝ ਹੈ ਆਰਾਦੀ ਦੁਖ ਭੀ ਤੁਝ ਹੈ ਧਿਆਈ ਜੇ ਭੋਖ ਦੇ ਤਾ ਇਤਹੀ ਰਾਜਾ ਦੁਖ ਵਿੱਚ ਸੁਖ ਮਨਾਈ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ ਪਖਾ ਫੇਰੀ ਪਾਣੀ ਢੋਵਾਂ ਜੋ ਦੀਵਹ ਸੋਖਾਈ ਨਾਨਕ ਗਰੀਬ ਟਾਹ ਪਿਆ ਦੁਆਰ ਹੈ ਹਰ ਮੀਲ ਲਹਿੋ ਬੜਿਆਈ ਅੱਖੀ ਕਾੜ ਧਰੀ ਚਰਣਾ ਤਲ ਸਭ ਧਰਤੀ ਫਿਰ ਮਤ ਪਾਈ ਜੀ ਪਾਸ ਬਹਾਲ ਹੈ ਤਾਂ ਤੁਝ ਹੈ ਰਾਦੀ ਜੀ ਮਾਰ ਕੱਢ ਹੈ ਭੀ ਧਾਈ ਜੇ ਲੋਕ ਸਲਾਹੀ ਤਾਂ ਤੇਰੀ ਉਪਮਾ ਜੀ ਨਿੰਦ ਹੈ ਤਾਂ ਛੋੜ ਨਾ ਜਾਈ ਜੇ ਤੁਦ ਬਲ ਰਹੇ ਤਾਂ ਕੋਈ ਕਹੋ ਆਖੋ ਤੁਦ ਬਿਸਰ ਆਏ ਮਰ ਜਾਈ ਬਾਰ ਬਾਰ ਜਾਈ ਗੁਰ ਉਪਰ ਪੈ ਪੈਰੀ ਸੰਤ ਮਨਾਈ ਨਾਨਕ ਵਿਚਾਰਾ ਭਇਆ ਦਿਬਾਨਾ ਹਰ ਤਉ ਦਰਸ਼ਨ ਕਾਇ ਤਾਈ ਝਖੜ ਝਾਂਗੀ ਮੀਹੋਂ ਬਰਸੈ ਭੀ ਗੁਰ ਦੇਖਣ ਜਾਈ ਸਮੁੰਦ ਸਾਗਰ ਹੋਵਾ ਬਹੁ ਖਾਰ ਗੁਰ ਸਿਖ ਲੰਗ ਗੁਰ ਪਹ ਜਾਈ ਜਿਉ ਪ੍ਰਾਣੀ ਜਲ ਬਿਨ ਹਏ ਮਰਤਾ ਤਿਉ ਸਿਖ ਗੁਰ ਬਿਨ ਮਰ ਜਾਈ ਜਿਉ ਧਰਤੀ ਸੂਬ ਕਰੇ ਜਲ ਵਰਸੈ ਤਿਉ ਸਿਖ ਗੁਰ ਮਿਲ ਵਿਕਸਾਈ ਸੇਵਕ ਕਾ ਹੋਏ ਸੇਵਕ ਵਰਤ ਕਰ ਕਰ ਬਿਨੋ ਬੁਲਾਈ ਨਾਨਕ ਕੀ ਬੇਨਾਂਤੀ ਹਰ ਪਾਹੈ ਗੁਰ ਮਿਲ ਗੁਰ ਸੁਖ ਪਾਈ ਤੂੰ ਆਪੀ ਗੁਰ ਚੀਲਾ ਹੈ ਆਪੀ ਗੁਰ ਵਿੱਚ ਦੀ ਤੁ ਜੈ ਤਿਆਈ ਜੋ ਤਦ ਸੀ ਵਹ ਸੋ ਤੂੰ ਹਾਂ ਹੋ ਵਹ ਤਉਦ ਸੀਵਕ ਪੈਜ ਰਖਾਈ ਪੰਡਾਰ ਭਰੀ ਭਗਤੀ ਹਰ ਤੀਰੇ ਜਿਸ ਭਾਵੈ ਤਿਸ ਦੀਵਾਈ ਜਿਸ ਤੂੰ ਦੇਹ ਸੋਈ ਜਨ ਪਾਏ ਹੋਰ ਨਹਿ ਫਲ ਸਭ ਚਤਰਾਈ ਸੇਮਰ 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 ਗੁਰ ਆਪਣਾ ਸੋਇ ਮਨ ਜਾਗਾਈ ਇਕ ਦਾਨ ਮੰਗੈ ਨਾਨਕ ਵਿਚਾਰਾ ਹਰ ਦਾਸਨ ਦਾਸ ਕਰਾਈ ਜੇ ਗੁਰ ਝਿੜ ਕੇ ਤਾਂ ਮੀਠਾ ਲਾਗੈ ਜੀ ਬਖਸ਼ੀ ਤਾਂ ਗੁਰ ਵਡਿਆਈ ਗੁਰਮੁਖ ਬੋਲੈ ਸੋ ਥਾਈ ਪਾਈ ਮਨਮੁਖ ਕਿਛ ਥਾਈ ਨ ਪਾਈ ਪਾਲਾ ਕਕਰ ਬਰਫ ਵਰਸੈ ਗੁਰ ਸਿਖ ਗੁਰ ਦੀ ਖਣ ਜਾਈ ਸਾਵ ਦਿਨ ਸਰਾਣ ਦੇਖੋ ਗੁਰ ਆਪਣਾ ਵਿੱਚ ਅਖੀ ਗੁਰ ਪੈਰ ਤਰਾਈ ਅਨੇਕ ਉਪਾਵ ਕਰੀ ਗੁਰ ਕਾਰਨ ਗੁਰ ਭਾਵੈ ਸੋ ਥਾਈ ਪਾਈ ਰੈਣ ਦਿਨ ਸ ਗੁਰ ਚਰਨ ਆਰਾਦੀ ਦਇਆ ਕਰੋ ਮੇਰੇ ਸਾਈ ਨਾਨਕ ਕਾ ਜੀਉ ਪੈੰਡ ਗੁਰੂ ਹੈ ਗੁਰ ਮਿਲ ਤ੍ਰਿਪਤ ਅਗਾਈ ਨਾਨਕ ਕਾ ਪ੍ਰਭ ਪੂਰ ਰਹਉ ਹਈ ਜਤ ਕਤ ਤਤ ਗੋਸਾਈ ਰਾਗ ਸੂਹੀ ਮਹਲਾ 4 ਅਸ਼ਟਪਦੀਆਂ ਘਰ 10 ਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਅੰਦਰ ਸਚਾ ਨੇ ਹੋ ਲਾਇਆ ਪ੍ਰੀਤਮ ਆਪਣੈ ਤਨ ਮਨ ਹੋਏ ਨਿਹਾਲ ਜਾਂ ਗੁਰ ਦੀਖਾਂ ਸਾਹਮਣੇ ਮੈਂ ਹਰ ਹਰ ਨਾਮ ਵਿਸਾਹ ਗੁਰ ਪੂਰੇ ਤੇ ਪਾਇਆ ਅੰਮ੍ਰਿਤ ਅਗਮ ਅਥਾ ਹੋ ਰਹਾਉ ਹਉ ਸਤ ਗੁਰ ਬੀਖ ਬਿਗਸੀਆ ਹਰ ਨਾਮੇ ਲਗਾ ਪਿਆਰ ਕਿਰਪਾ ਕਰ ਕੈ ਮੇਲਨ ਪਾਇਆ ਮੋਖ ਦਵਾਰ ਸਤ ਗੁਰ ਬੇਰਹੀ ਨਾਮ ਕਾ ਜੀ ਮਿਲਾਇ ਤਾ ਤਨ ਮਨ ਦੀਓ ਜੇ ਪੂਰਬ ਹੋਵੈ ਲਿਖਿਆ ਤਾ ਅੰਮ੍ਰਿਤ ਸਹਜ ਪੀਐਓ ਸੁਤਿਆਂ ਗੁਰਸਾ ਲਾਹੀਐ ਉਠਦਿਆਂ ਪੀ ਗੁਰ ਆਲਾਓ ਕੋਈ ਐਸਾ ਗੁਰਮੁਖ ਜੀ ਮਿਲਾਏ ਹਾਂ ਤਾ ਕੀ ਤੂ ਵਾ ਪਾਓ ਕੋਈ ਐਸਾ ਸੱਜਣ ਲੋੜ ਲਾਹੋ ਮੈਂ ਪ੍ਰੀਤਮ ਦੀ ਮਿਲਾਈ ਸਤਗੁਰ ਮਿਲਿਆ ਹਰ ਪਾਇਆ ਮਿਲਿਆ ਸਹਜ ਸੁਪਾਈ ਸਤਗੁਰ ਸਾਗਰ ਗੁਣ ਨਾਮ ਕਾ ਮੈਂ ਤਿਸ ਦੇਖਣ ਕਾ ਚਾਉਂ ਹਾਉ ਤਿਸ ਬਿਨ ਕੜੀ ਨਾ ਜੀਵਾਂ ਬਿਨ ਦੇਖੀ ਮਰ ਜਾਉ ਜਿਉ ਮਛਲੀ ਬਿਨ ਪਾਣੀ ਆਹ ਰਹੇ ਨਾ ਕਿਤਾ ਉਪਾਈ ਤਿਉ ਹਰ ਬਿਨ ਸੰਤਨਾ ਜੀਵਾਈ ਬਿਨ ਹਰ ਨਾਮੈ ਮਰ ਜਾਈ ਮੈਂ ਸਤਗੁਰ ਸੇਤੀ ਪਿਰਹੜੀ ਕਿਉ ਗੁਰ ਬਿਨ ਜੀਵਾ ਮਾਉ ਮੈਂ ਗੁਰ ਬਾਣੀ ਆਧਾਰ ਹੈ ਗੁਰ ਬਾਣੀ ਲਾਗ ਰਹਾਉ ਹਰ ਹਰ ਨਾਮ ਰਤਨ ਹੈ ਗੁਰ ਤੁਠਾ ਦੀਵਾ ਮਾਈ ਮੈਂ ਧਰ ਸੱਚੀ ਨਾਮ ਕੀ ਹਰ ਨਾਮ ਰਹਾ ਲਿਵ ਲਾਈ ਗੁਰ ਗਿਆਨ ਪਦਾਰਥ ਨਾਮ ਹੈ ਹਰ ਨਾਮੋਂ ਦੀ ਦਰੜਾਈ ਜਿਸ ਪ੍ਰਾਪਤ ਸੋ ਲਹੈ ਗੁਰ ਚਰਨੀ ਲਾਗੈ ਆਈ ਅਕਾਥ ਕਹਾਣੀ ਪ੍ਰੇਮ ਕੀ ਕੋ ਪ੍ਰੀਤਮ ਆਖਾਈ ਤਿਸ ਦੀਵਾ ਮਨ ਆਪਣਾ ਨਿਵ ਨਿਵ ਲਾਗਾ ਪਾਈ ਸਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਸਤਗੁਰ ਮੀਤ ਮਿਲਾਇ ਮੈਂ ਸਦਾ ਸਦਾ ਤੇਰਾ ਤਾਣ ਸਤ ਗੁਰ ਮੀਰਾ ਸਦਾ ਸਦਾ ਨਾ ਆਵੇ ਨਾ ਜਾਈ ਉਹ ਅਵਨਾਸੀ ਪੁਰਖ ਹੈ ਸਭ ਮਹਿ ਰਹਿ ਆਸਮਾਈ RAM ਨਾਮ ਧਨ ਸਾਂਚਿਆ ਸਾਵਤ ਪੂੰਜੀ ਰਾਸ ਨਾਨਕ ਦਰਗਹ ਹੈ ਮੰਨਿਆ ਗੁਰ ਪੂਰੇ ਸਵਾਸ ਰਾਗ ਸੂਹੀ ਆਸ਼ਟਪਦੀਆਂ ਮਹਲਾ ਪੰਜਵਾ ਘਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਉਰਜ ਰਹਿਓ ਵਿਖਿਆ ਕੈ ਸੰਗਾ ਮਨ ਹੈ ਵਿਆਪਤ ਅਨਕ ਤਰੰਗ ਮੇਰੀ ਮਨ ਆਗਮ ਅਗੋਚਰ ਕਤ ਪਾਈਐ ਪੂਰਨ ਪਰਮੇਸ਼ਰ ਰਹਾਓ ਮੋਹ ਮਗਨ ਮਹ ਰਹੀਆ ਵਿਆਪੀ ਆਤ ਤ੍ਰਿਸ਼ਨਾ ਕਬੂ ਨਹੀਂ ਤਰਾਪੀ ਬਸੈ ਕਰੋ ਜਿ ਸਰੀਰ ਚੰਡਾਰਾ ਅਗਿਆਨ ਨਾ ਸੂਜੈ ਮਹਾ ਗੁਬਾਰ ਪਰਮਤ ਵਿਆਪਤ ਜਰੇ ਇਕ ਵਾਰ ਜਾਣ ਨਾ ਪਾਈਐ ਪ੍ਰਭ ਦਰਵਾਰ ਅਸਾਂ ਦੀਸਾ ਬੰਧ ਪਰਾਨਾ ਮਹਲ ਨਾ ਪਾਵੇ ਫਿਰਤ ਬਿਗਾਨਾ ਸਗਲ ਵਿਆਦ ਕਾਏ ਵਸ ਕਰਦੀਨਾ ਫਿਰ ਤਪਿਆਸ ਜਿਉ ਜਲ ਬਿਨ ਮੀਨਾ ਕਸ਼ੂ ਸਿਆਣ ਪੋਕਤ ਨਾ ਮੋਰੀ ਆਕਾਸ ਠਾਕੁਰ ਪ੍ਰਭ ਤੋਰੀ ਕਰੋ ਬੇਨਤੀ ਸੰਤਨ ਪਾਸੀ ਮੀਲ ਲਹੋ ਨਾਨਕ ਅਰਦਾਸੀ ਭਾਇਓ ਕਿਰਪਾਲ ਸਾਧ ਸੰਗ ਪਾਇਆ ਨਾਨਕ ਤ੍ਰਿਪਤੀ ਪੂਰਾ ਪਾਇਆ ਰਹਾਉ ਦੂਜਾ ਰਾਗ ਸੂਹੀ ਮਹਲਾ 5 ਘਰ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਮੇਥਾ ਨ ਮੋਹ ਅਗਨ ਸੋਕ ਸਾਗਰ ਕਰ ਕਿਰਪਾ ਉਧਰ ਹਰ ਨਗਰ ਚਾਰਨ ਕਮਲ ਸਰਨ ਆਈ ਨਾਰਾਇਣ ਦੀਨਾ 나ਥ ਭਗਤ ਪਰਾਇਣ ਰਹਾਉ ਅਨਾਥ 나ਥ ਭਗਤ ਭੈ ਮੇਟਨ ਸਾਧ ਸੰਗ ਜਮਦੂਤ ਨ ਭੀਟਨ ਜੀਵਨ ਰੂਪਾ ਨੂਪ ਦਯਾਲਾ ਰਵਣ ਗੁਨਾ ਕਟਿਏ ਜਮ ਜਲ ਅਮਰਤ ਨਾਮ ਰਸਨ ਨਿਤ ਜਾਪੈ ਰੋਗ ਰੂਪ ਮਾਇਆ ਨਾ ਵਿਆਪੈ ਜਪ ਗੋਬਿੰਦ ਸੰਗੀ ਸਭ ਤਾਰੀ ਪੋਹਤ ਨਾਹੀ ਪੰਜ ਬਟਵਾਰੀ ਮਨ ਬਚ ਕਰਮ ਪ੍ਰਭ ਏਕਤਿ ਆਈ ਸਰਬ ਫਲਾ ਸੋਈ ਜਨ ਪਾਈ ਧਾਰ ਅਨਗਰਹੋ ਆਪਣਾ ਪ੍ਰਭ ਕੀਨਾ ਕੇਵਲ ਨਾਮ ਭਗਤ ਰਸ ਦੀਨਾ ਆਦ ਮਦ ਅੰਤ ਪ੍ਰਭ ਸੋਈ ਨਾਨਕ ਤਿਸ ਬਿਨ ਅਵਰ ਨ ਕੋਈ